ਨਹੀਂ ਮੈਂ ਕਿਹਾ ਸੀ ਮੇਰੇ ਆਦਮੀ ਨੂੰ ਬਈ ਕੇਸ ਕੱਟ ਲਓ, ਮੇਰੇ ਆਦਮੀ ਨੇ ਮੈਨੂੰ ਥੱਪੜ ਮਾਰਿਆ, ਕਹਿੰਦੇ ਕੇਸ ਕਿਉਂ ਕੱਟੇ ਅਸੀਂ, ਕੇਸਾਂ ਦੇ ਪਿੱਛੇ ਮਰ ਜਾਵਾਂਗੇ ਲੇਕਿਨ ਕੇਸ ਨਹੀਂ ਕੱਟਾਂਗੇ। ਉਹਨਾਂ ਨੇ ਨਹੀਂ ਕਟਾਏ ਕੇਸ, ਉਹ ਜਿੱਕਾ ਮੇਰੇ ਕੰਨਾਂ 'ਚ ਹੁਣ ਤੱਕ ਗੂੰਜਦੀਆਂ ਨੇ, ਉਹ ਨਹੀਂ ਭੁੱਲ ਸਕਦੇ ਅਸੀਂ। ਤੇਤੀ ਸਾਲ ਪਹਿਲਾਂ ਇੱਕ ਐਸਾ ਦਰਖਤ ਡਿੱਗਿਆ ਸੀ ਜਿਸਨੇ ਨਾ ਸਿਰਫ ਸਿੱਖ ਕੌਮ ਪਰ ਭਾਰਤ ਦੇ ਲੋਕਤੰਤਰ ਦੀ ਬੁਨਿਆਦਾਂ ਨੂੰ ਹਿਲਾ ਕੇ ਰੱਖਤਾ। ਉਸ ਤੋਂ ਬਾਅਦ ਦੰਗੇ ਹੁੰਦੇ ਹਨ, ਫਿਰਕੂ ਪੀੜ ਜਾਗਦੀ ਹੈ ਅਤੇ ਆਪਣਾ ਕਹਿਰ ਢਾ ਕੇ ਆਰਾਮ ਨਾਲ ਚਲੀ ਜਾਂਦੀ ਹੈ, ਜਾਣਦੇ ਹੋਏ ਕਿ ਭਾਰਤੀ ਸਿਸਟਮ ਪੀੜਤਾਂ ਵਾਸਤੇ ਨਹੀਂ ਆਉਂਦਾ, ਨਿਆਂ ਕਿਸੇ ਨੂੰ ਨਹੀਂ ਮਿਲਦਾ। ਜਦੋਂ ਜਦੋਂ 83-33 ਸਾਲ ਹੋ ਗਏ, ਜਦੋਂ ਜਦੋਂ 84 ਆਉਂਦੀ ਹੈ, ਅਕਤੂਬਰ ਦਾ ਮਹੀਨਾ ਆਉਂਦਾ ਅਤੇ ਸਾਡੇ ਨਾਲ ਬੜੀ ਇਸ ਤਰ੍ਹਾਂ ਵਾਪਰੀ ਜਾਂਦੀ ਕਿ ਬਈ ਹੁਣ 84 ਹੋ ਰਹੀ ਹੈ ਅਤੇ ਅੱਜ ਹੀ 84 ਹੈ ਸਾਡੇ ਨਾਲ। ਮੇਰੇ ਹਸਬੈਂਡ ਨੂੰ ਅੰਦਰ ਟਾਣ 'ਤੇ ਛੁਪਾਇਆ ਹੋਇਆ ਸੀ, ਉੱਥੋਂ ਖਿੱਚ ਕੇ ਲੈ ਗਏ, ਵਾਲਾਂ ਤੋਂ ਖਿੱਚ ਕੇ ਲੈ ਗਏ ਅਤੇ ਗਲੀ ਵਿੱਚ ਹੀ ਵਿਹੜਾ ਸੀ ਇਸ ਤਰ੍ਹਾਂ। ਮੇਰੇ ਆਦਮੀ ਨੂੰ ਉੱਥੇ ਡੰਡੇ ਡੁੰਡੇ ਮਾਰ ਕੇ ਬੰਦਿਆਂ ਨੇ ਅਤੇ ਉੱਥੇ ਮੰਜਾ ਪਾ ਤਾ, ਉੱਥੇ ਸੜਿਆ ਹੋਇਆ ਟਾਇਰ ਪਾ ਤਾ, ਮੇਰੇ ਆਦਮੀ ਨੂੰ ਜਿੰਦਾ ਸੜਾ ਜਲਾ ਦਿੱਤਾ ਉੱਥੇ। ਮੈਂ ਇੱਕ ਬੋਲ ਵੀ ਨਹੀਂ ਬੋਲ ਸਕੀ ਮੇਰੇ ਆਦਮੀ ਨਾਲ, ਕਿ ਨਾ ਉਹ ਮੈਨੂੰ ਕਹਿ ਸਕੇ ਨਾ ਮੈਂ ਉਹਨਾਂ ਨੂੰ ਕਹਿ ਸਕੀ। ਉਹ ਜਿੱਕਾ ਮੇਰੇ ਕੰਨਾਂ 'ਚ ਹੁਣ ਤੱਕ ਗੂੰਜਦੀਆਂ ਨੇ, ਉਹ ਨਹੀਂ ਭੁੱਲ ਸਕਦੇ ਅਸੀਂ। ਵੱਡਾ ਮੁੰਡਾ ਮੇਰਾ 34 ਸਾਲ 'ਚ ਸੀਗਾ ਅਤੇ ਵਿਚਲਾ ਜਿਹੜਾ 2 ਸਾਲ ਦਾ ਸੀ, ਸਭ ਤੋਂ ਛੋਟਾ ਮੇਰਾ 20 ਦਿਨ ਦਾ ਗੋਦੀ ਸੀਗਾ ਜਦੋਂ ਇਹ ਕਾਂਡ ਲੜਾਈ ਹੋਈ। ਮੇਰਾ ਵੱਡੇ ਮੁੰਡੇ ਨੂੰ ਸਰੀਆ ਮਾਰੀ ਅਤੇ ਅਸੀਂ ਸਾੜ ਦਿੱਤਾ ਸੀ, ਬਾਕੀ ਮੈਂ ਉਹਦੀ ਇੱਕ ਭਾਈ ਨੇ ਮੈਨੂੰ ਕਿਹਾ ਇਹਦੇ ਜੂੜੀ ਖੋਲ੍ਹ ਕੇ ਇਹਦੀ ਗੁੱਤ ਬਣਾ ਦੇ ਤਾਂ ਬਚ ਸਕਦਾ। ਫਿਰ ਮੈਂ ਉਹਦੀ ਗੁੱਤਾਂ ਬਣਾਈਆਂ ਦੋਨਾਂ ਦੀ, ਇੱਕ 2 ਸਾਲ ਦਾ ਸੀ, ਇੱਕ ਉਹ ਸੀ 34 ਸਾਲ 'ਚ। ਫਿਰ ਮੈਂ ਗੁੱਤ ਪਾ ਕੇ ਗੁੱਤ ਕਰਕੇ ਉਹਦੀ ਅਤੇ ਬੁਰਸ਼ੇਟਾਂ ਉਹਨੂੰ ਫਿਰ ਮੈਂ ਉਲਟੀਆਂ ਪਾਈਆਂ, ਪਿੱਛੇ ਬਟਨ ਲਗਾਏ ਤਾਂ ਮੈਂ ਆਪਣੇ ਬੱਚਿਆਂ ਨੂੰ ਬਚਾ ਕੇ ਲੈ ਕੇ ਆਈ। ਮੇਰਾ ਕਿਹੜਾ ਮੰਨ ਲੈਂਦੇ ਅਤੇ ਬਚ ਜਾਂਦੇ, ਕਈਆਂ ਨੇ ਕੇਸ ਕਟਾਏ ਅਤੇ ਬਚ ਕੇ ਵੀ ਆ ਗਏ, ਪਰ ਇਹਨਾਂ ਨੇ ਨਹੀਂ ਕਟਾਏ। ਮੇਰੇ ਜੇਠ ਸੀ ਉਹਨੂੰ ਵੀ ਤਲਵਾਰ ਮਾਰੀ ਸੀ, ਉਹਦੀ ਤਾਂ ਆਂਤੜੀਆਂ ਹੀ ਬਾਹਰ ਮਤਲਬ ਕੱਢ ਦਿੱਤਾ ਸੀ ਬਿਲਕੁਲ ਹੀ, ਉਹਨਾਂ ਨੇ ਵੀ ਨਹੀਂ ਕਟਾਏ, ਇਹਨਾਂ ਨੇ ਵੀ ਨਹੀਂ ਕਟਾਏ। ਆਖਰੀ ਪਲ ਬਹੁਤ ਹੀ ਬੁਰੇ ਸੀਗੇ ਸਾਡੇ ਨਾਲ, ਬਸ ਉਹੀ ਉਮੀਦ ਜਿਹੜੀ ਹੈਗੀ ਹੈ, ਮਤਲਬ ਉਹੀ ਯਾਦਗਾਰੀ ਆਉਂਦੀ ਹੈ ਨਾ, ਬਸ ਉਹੀ ਸਾਨੂੰ ਮਤਲਬ ਦੁੱਖਾਂ ਵਿੱਚ ਘੇਰ ਕੇ ਰੱਖਦੀ ਹੈ। ਸਾਨੂੰ ਕੋਈ ਗੁਰਦੁਆਰੇ ਦੇ ਵਿੱਚੋਂ ਮਦਦ ਨਹੀਂ ਮਿਲੀ, ਬਸ ਇਹ ਹੁਣ ਲਗਾਈ 1250 ਰੁਪਇਆ ਪੈਨਸ਼ਨ ਲਗਾਈ ਗੁਰਦੁਆਰੇ ਦੀ ਮਹੀਨੇ ਦੀ, ਬਸ ਹੋਰ ਕਿਤੋਂ ਸਾਨੂੰ ਕੋਈ ਮਦਦ ਨਹੀਂ ਹੈ। ਮੈਂ ਬੜੇ ਕੰਮ ਕੀਤੇ, ਮੈਂ ਲੋਕਾਂ ਦੇ ਘਰਾਂ 'ਚ ਭਾਂਡੇ ਵੀ ਮਾਂਜੇ ਅਤੇ ਮੈਂ ਝਾੜੂ ਪੋਚੇ ਵੀ ਕੀਤੇ, ਮਤਲਬ ਆਪਣੇ ਮਤਲਬ ਜਦੋਂ 84 ਹੋਈ ਹੈ ਮੈਂ ਆਪਣੇ ਬੱਚਿਆਂ ਨੂੰ ਪਤਾ ਨਹੀਂ ਕਿੱਦਾਂ ਮੈਂ ਪੜ੍ਹਾ ਨਹੀਂ ਸਕੀ ਆਪਣੇ ਬੱਚਿਆਂ ਨੂੰ। ਹੁਣ ਮੇਰੇ ਜਿਹੜੇ ਬੱਚਿਆਂ ਦੇ ਵੀ ਬੱਚੇ ਨੇ, ਮੇਰੇ ਬੱਚਿਆਂ ਨੂੰ ਕੋਈ ਕੰਮ ਨਹੀਂ ਹੈ, 3 ਵੀਲਰ ਚੱਲਾਉਂਦੇ ਨੇ ਕਿਰਾਏ ਦਾ, ਪਤਾ ਨਹੀਂ ਕਿਸ ਤਰ੍ਹਾਂ ਅਸੀਂ ਗੁਜ਼ਾਰਾ ਕਰਨੇ ਹਾਂ ਬੱਚਿਆਂ ਘਰ ਦਾ। ਮੇਰੇ ਸਾਡਾ ਆਪਣਾ ਬਿਜ਼ਨਸ ਸੀ ਐਕਸਪੋਰਟ ਦਾ, ਮਸ਼ੀਨਾਂ ਲੱਗੀਆਂ ਹੋਈਆਂ ਸੀ, ਉਹ ਮਸ਼ੀਨਾਂ ਵੀ ਲੈ ਗਏ, ਕੱਪੜੇ ਵੀ ਲੈ ਗਏ, ਸਭ ਕੁਛ ਲੈ ਗਏ, ਅੱਗ ਲਗਾਤੀ ਘਰ 'ਚ। ਅਸੀਂ ਬੜੇ ਆਰਾਮ ਨਾਲ ਜੀ ਰਹੇ ਸੀ, ਬੜੇ ਸੌਖੇ ਸੀ। ਉਹ ਜਿਹੜੇ ਮੇਰੇ 4 ਸਾਲ ਸ਼ਾਦੀ ਨੂੰ ਹੋਏ ਸੀ ਉਹ ਬੜੇ ਸੌਖੇ, ਮੈਂ ਆਪਣੇ ਸੁੱਖ ਨਾਲ ਕੱਟੇ ਸੀ। ਜਦੋਂ ਮੈਂ ਲੜਨ ਲੱਗੀ ਸੀ, ਵੱਡੇ ਵੱਡੇ ਨੇਤਾ ਸੀ ਉਹ, ਮੈਂ ਜਦੋਂ ਉਹਨਾਂ ਦੇ ਖਿਲਾਫ਼ ਜਦੋਂ ਬਿਆਨ ਦਿੱਤੇ ਤਾਂ ਉਹ 25 ਲੱਖ ਰੁਪਇਆ ਮੇਰੇ ਘਰ ਲੈ ਕੇ ਆਏ ਸੀ ਕਿ ਵੀ ਤੁਸੀਂ ਬੈਠ ਜਾਓ ਅਤੇ ਤੁਹਾਨੂੰ 25 ਲੱਖ ਰੁਪਇਆ ਦਿੰਦੇ ਹਾਂ, ਤੁਸੀਂ ਗਵਾਹੀ ਨਾ ਦਿਓ। ਮੈਂ ਉਹਨਾਂ ਨੂੰ ਇਹੀ ਕਿਹਾ ਵੀ ਮੇਰੇ ਬੰਦਾ 12 ਬੰਦੇ ਘਰ ਦੇ ਮਰੇ ਨੇ, ਮੈਨੂੰ ਇੱਕ ਬੰਦਾ ਦੇ ਦਿਓ। ਫਿਰ ਮੈਂ ਜਦੋਂ ਉਹਨਾਂ ਦਾ ਕਹਿਣਾ ਨਹੀਂ ਮੰਨਿਆ ਤਾਂ ਮੈਨੂੰ ਉਹਨਾਂ ਨੇ ਮੇਰੇ 'ਤੇ ਹਮਲੇ ਕਰਵਾਉਣਾ ਸ਼ੁਰੂ ਕਰਤੇ, ਮੇਰੇ 5-6 ਹਮਲੇ ਵੀ ਹੋ ਚੁੱਕੇ ਨੇ ਮੇਰੇ 'ਤੇ। ਮੈਂ ਪੈਸੇ ਨੂੰ ਕੀ ਕਰਨਾ, ਜਦੋਂ ਆਦਮੀ ਨਹੀਂ ਹੈ ਮੇਰਾ, ਕੁਛ ਨਹੀਂ, ਮੈਂ ਪੈਸੇ ਨੂੰ ਕੀ ਕਰਨਾ, ਮੈਂ ਖੂਨ ਥੋੜ੍ਹਾ ਵੇਚਣਾ। ਮੈਨੂੰ ਬਸ ਕੁਛ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਨਾਲੇ ਮੇਰੇ ਬੱਚਿਆਂ ਵਾਸਤੇ ਮਦਦ, ਮੇਰੇ ਪੋਤਰੀ ਪੋਤਰੇ ਜਿਹੜੇ ਹੈਗੇ ਉਹਨਾਂ ਵਾਸਤੇ ਮਦਦ ਚਾਹੀਦੀ ਬਸ। ਅੱਜ 33 ਸਾਲ ਹੋ ਗਏ ਨੇ, 33 ਸਾਲ ਵਿੱਚ ਇੱਕ ਵੀ ਬੰਦੇ ਨੂੰ ਸਜ਼ਾ ਨਹੀਂ ਮਿਲੀ, ਜਗਦੀਸ਼ ਟਾਈਟਲਰ ਨੂੰ ਨਹੀਂ ਕੁਛ, ਕਿਸੇ ਨੂੰ ਵੀ ਨਹੀਂ ਮਿਲੀ, ਨਾ ਸਿਰਫ ਇੱਕ ਬੰਦਾ ਨਹੀਂ ਸੀ। ਪੁਲਿਸ ਦਾ ਮੂੰਹ ਉੱਧਰ ਕਰਨਾ ਉਹ ਵੀ ਗੁਨਾਹ ਹੈਗਾ, ਆਰਡਰ ਦੇਣਾ ਕਰਵਾਉਣਾ, ਸੋ ਗੁਨਾਹ ਬੜੇ ਲੈਵਲ 'ਤੇ ਹੋਏ ਸੀ, ਕਿਸੇ ਇੱਕ ਨੂੰ ਸਜ਼ਾ ਨਹੀਂ ਮਿਲੀ। ਔਰ ਅਸੀਂ ਕਹਿੰਦੇ ਹਾਂ ਕਿ ਸਾਡਾ ਰਾਸ਼ਟਰ ਪ੍ਰੇਮ ਨੈਸ਼ਨਲ ਐਂਥਮ 'ਤੇ ਖੜ੍ਹੇ ਹੋਣ 'ਤੇ ਆਉਣਾ, ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਰਾਸ਼ਟਰ ਪ੍ਰੇਮ ਦਾ ਕੀ ਕਿਰਦਾਰ ਹੈ? ਰਾਸ਼ਟਰ ਤਾਂ ਹੋਊਗਾ ਨਾ ਜਦੋਂ ਹਰ ਇਨਸਾਨ ਆਪਣੀ ਰਾਸ਼ਟਰ 'ਚ ਖੁਸ਼ ਰਹੇਗਾ। ਜਦੋਂ ਲੋਕਾਂ ਨਾਲ ਇੰਨਾ ਅਨਿਆਏ ਹੋ ਰਿਹਾ ਤਾਂ ਉਹ ਕਿੱਦਾਂ ਲੋਕ ਰਾਸ਼ਟਰ ਨੂੰ ਪ੍ਰੇਮ ਕਰ? ਬਚਪਨ ਸੇ ਇਹ ਸਿਖਾਇਆ, ਹਿੰਦੂ ਮੁਸਲਿਮ ਸਿੱਖ ਈਸਾਈ ਸਭ ਆਪਸ ਮੇਂ ਭਾਈ ਭਾਈ, ਵੋ ਅਬ ਦਿਖਤਾ ਨਹੀਂ ਹੈ, ਤੋ ਅਗਰ ਵੋ ਹੀ ਨਹੀਂ ਹੈ ਤੋ ਕੈਸੇ ਰਾਸ਼ਟਰ ਪ੍ਰੇਮ ਹੈ? 47 ਤੋਂ ਪਹਿਲਾਂ ਹੀ ਵੰਡੇ ਗਏ ਸੀ, ਫਿਰ 47 ਦੀ ਜਿਹੜੇ ਆਪਣਾ ਹੋਇਆ ਆਪਾਂ ਫਿਰ ਉਦੋਂ ਵੰਡੇ ਗਏ, ਫਿਰ 84 ਦੇ ਰਾਈਟਸ ਹੋ ਗਏ, ਫਿਰ ਉਹ ਤੋਂ ਬਾਅਦ ਗੁਜਰਾਤ ਰਾਈਟਸ ਹੋ ਗਏ, ਫਿਰ ਤੁਸੀਂ ਹੋਰ ਜਿੰਨੇ ਵੀ ਰਾਈਟਸ ਲੈ ਲਓ ਉੱਥੇ ਵੰਡੇ ਹੀ ਗਏ ਆਪਾਂ। ਸਭ ਤੋਂ ਮਾੜੀ ਗੱਲ ਇਹ ਹੈ ਕਿ ਤਦ ਸਭ ਕੁਝ ਖੁੱਲ੍ਹੇ 'ਚ ਹੁੰਦਾ ਸੀ ਸ਼ਾਹਜਹਾਂ ਦੇ ਟਾਈਮ 'ਚ, ਹੁਣ ਇੱਕ ਸਿਸਟਮੈਟਿਕ ਵੇ 'ਚ, ਇੱਕ ਇੰਸਟੀਟਿਊਸ਼ਨਲਾਈਜ਼ਡ ਵੇ 'ਚ ਸਭ ਕੁਝ ਹੋ ਰਿਹਾ,
ਅੰਡਰ ਦਾ ਸ਼ੈਮ ਆਫ ਡੈਮੋਕਰੇਸੀ ਅਤੇ ਮੈਮ 33 ਸਾਲ ਹੋ ਗਏ ਉਹ ਫੈਮਲੀਜ਼ ਨੂੰ ਲਾ ਰਹੇ ਹਾਂ ਅਤੇ ਬਸ ਲੋਲੀਪੋਪ ਹੀ ਮਿਲ ਰਹੇ ਆ, ਹੋਰ ਕੁਛ ਮਿਲਿਆ ਨਹੀਂ। ਅਤੇ ਉਸ ਤੋਂ ਬਾਅਦ ਤੁਸੀਂ ਇਹ ਸੋਚੋ ਕਿ ਕੱਲ੍ਹ ਨੂੰ ਜੇ ਜਨਰਲ ਡਾਇਰ ਇੰਨਾ ਕੁਛ ਕਰਕੇ ਚਲਾ ਗਿਆ 1919 'ਚ, ਅਤੇ ਉਸ ਤੋਂ ਬਾਅਦ ਉਹਨੂੰ ਉੱਥੇ ਕੋਈ ਮਿਨਿਸਟਰ ਬਣਾ ਦਿੰਦੇ ਜਿਵੇਂ ਸੱਜਣ ਕੁਮਾਰ ਅਤੇ ਜਗਦੀਸ਼ ਟਾਈਟਲਰ ਨੂੰ ਬਣਾ ਦਿੱਤਾ, ਤਾਂ ਫੈਮਲੀਜ਼ 'ਤੇ ਕੀ ਬੀਤੀ ਹੋਊਗੀ। ਅਤੇ ਉਹਨਾਂ ਨੇ ਤਾਂ ਇਹ ਕਿਹਾ ਕਿ ਜਦੋਂ ਰਾਈਟਸ ਹੋ ਰਹੇ ਸੀ ਕਿ ਉਸ ਟਾਈਮ ਤਾਂ ਮੈਜੋਰਿਟੀ ਲੀਡਰ ਬਿਜ਼ੀ ਸੀਗੇ ਕਿਉਂਕਿ ਉਹ ਇੰਦਰਾ ਗਾਂਧੀ ਦੇ ਕ੍ਰਿਮੇਸ਼ਨ 'ਤੇ ਗਏ ਹੋਏ ਸੀ। ਅਤੇ ਉਹ ਕਹਿੰਦੇ ਕਿ ਜਦੋਂ ਕਿ ਇੱਕ ਦਰਖਤ ਡਿੱਗਦਾ ਵਾ, ਉਹਨਾਂ ਨੇ ਇਹ ਕਿਹਾ ਸੀ ਸਟੇਟਮੈਂਟ ਕਿ ਉਹਨਾਂ ਨੇ ਜਦੋਂ ਇੱਕ ਦਰਖਤ ਡਿੱਗਦਾ ਵਾ ਤਾਂ ਉਹਦੇ ਆਸ ਪਾਸ ਤਾਂ ਹੜਕਮ ਮੱਚਦਾ ਹੀ ਆ। ਦੇ ਵਰ ਰੈਫਰਿੰਗ ਟੂ ਇੰਦਰਾ ਗਾਂਧੀ ਐਜ਼ ਦਰਖਤ, ਕਿ ਉਸ ਤੋਂ ਬਾਅਦ ਇੰਨਾ ਕੁਛ ਉਹਨਾਂ ਤਾਂ ਜਾਇਜ਼ ਹੀ ਆ। ਅਮਿਤਾਬ ਬੱਚਨ ਦੇ ਵੀ ਗਏ, ਪਰ ਹੀ ਅੱਜ ਸਭ ਤੋਂ ਵੱਡਾ ਮਨਪਸੰਦ ਐਕਟਰ, ਲੋਕਾਂ ਨੂੰ ਪਤਾ ਹੀ ਨਹੀਂ, ਲੋਕੀ ਅੰਨੇ ਨੇ। ਦੈਟਸ ਵਾਟ ਇਜ਼ ਮੋਰ ਹਾਰਮਫੁਲ, ਕਿ ਪਹਿਲਾਂ ਓਪਨਸ ਤਾਂ ਹੁੰਦਾ ਸੀ, ਇਗਨੋਰ ਕਰਦੇ 84 'ਚ ਇਹਦਾ ਰੋਲ ਸੀ, ਤੁਸੀਂ ਗੁਜਰਾਤ ਦੇ ਉਸ 'ਚ ਲੈ ਲਓ, ਉਸ 'ਚ ਵੀ ਇਹਦਾ ਨਾਮ ਆਇਆ ਸੀ। ਤੋ ਪਨਾਮਾ ਪੇਪਰਸ 'ਚ ਅਮਿਤਾਬ ਬੱਚਨ ਦਾ ਨਾਮ ਆਇਆ। ਫਿਰ ਸ਼ਹਿਨਸ਼ਾਹ ਕਹਿੰਦੇ ਹੈ ਕਿ ABC ਪੇ ਆਤਾ ਹੈ, ਇਤਨਾ ਮਾਨਤੇ ਪੁੱਛਤੇ ਹੈ, ਤੋ ਐਸੀ ਚੀਜ਼ੋਂ ਕੋ ਇਗਨੋਰ ਕਰ ਦੇਤੇ ਹੈ। ਪਰਸੈਪਸ਼ਨ ਦੀ ਗੱਲ ਹੈਗੀ ਆ, ਉਹਦੀ ਪਰਸੈਪਸ਼ਨ ਹੈਗੀ ਆ, ਪਬਲਿਕ ਫੇਸ ਕੈਰੀ ਕੀਤਾ ਹੈ, ਲੋਕ ਪਰਸੈਪਸ਼ਨ ਦੀ ਵੀ ਲੋਕ ਵੈਲਿਊ ਨਹੀਂ ਮੰਨਦੇ, ਮਾਈਨੋਰਿਟੀਜ਼ ਨੂੰ ਦੀ ਇੰਪੋਰਟੈਂਸ ਨਹੀਂ ਹੈ ਜਾਂ ਲੋਕਾਂ ਦੀ ਇੰਪੋਰਟੈਂਸ ਨਹੀਂ ਸਾਰਾ। ਮੈਂ ਐਕਚੁਅਲੀ ਮੈਂ ਐਡ ਕਰਨਾ ਚਾਹੂੰਗੀ ਕਿ ਗੱਲ ਇੱਥੇ ਆ ਜਾਂਦੀ ਹੈ, ਹਰ ਇੱਕ ਜਦੋਂ ਤੱਕ ਆਪਦੇ 'ਤੇ ਨਹੀਂ ਬੀਤਦੀ ਤਾਂ ਕੋਈ ਕਿਸੇ ਦਾ ਦੁੱਖ ਨਹੀਂ। ਬਹੁਤ ਵੱਡੀ ਗੱਲ ਹੈ, ਐਮਪਥੀ ਨਹੀਂ ਹੈ, ਲੋਕ ਮੈਂ ਐਮਪਥੀ ਰਹੀ ਨਹੀਂ ਹੈ। ਅਸੀਂ ਮਨੁੱਖੀ ਅਧਿਕਾਰਾਂ 'ਤੇ ਜੇ ਭਾਰਤ ਨੂੰ ਰੇਟ ਕਰਾਂਗੇ 1 to 10, ਤੁਸੀਂ ਕਿੱਥੇ ਰੇਟ ਕਰੋਗੇ? 1 ਇਜ਼ ਲੋਐਸਟ, 10 ਇਜ਼ ਹਾਈਐਸਟ, 5 4 2 5 5। ਆਈ ਗੈਸ ਇਹ ਰਾਈਟਸ ਨੇ ਸਭ ਨੂੰ ਹਿਲਾਇਆ ਫੋਰ ਅ ਵਾਈਲ, ਬਟ ਦੈਨ ਵਿਦ ਟਾਈਮ ਇਟ ਪਾਸਡ ਔਨ, ਬਟ ਯਾ ਸਟਿਲ ਐਵਰੀ ਵਨ ਗੈਟ ਸ਼ਿਵਰ ਵੈਨ ਦੇ ਥਿੰਕ ਅਬਾਊਟ ਇਟ। ਕਿ ਹਿਊਮੈਨਿਟੀ ਕੋ ਹਮਨੇ ਬਿਲਕੁਲ ਇਗਨੋਰ ਕਰ ਦਿਆ, ਸਿਰਫ ਇਸ ਲਈ ਕਿ ਹਮਾਰੀ ਜੋ ਪ੍ਰਾਈਮ ਮਿਨਿਸਟਰ ਥੀ ਉਸੇ ਅਸੈਸੀਨੇਟ ਕਰ ਦਿਆ ਇੱਕ ਸਿੱਖ ਬਾਡੀਗਾਰਡ ਨੇ, ਔਰ ਜੋ ਉਸ ਟਾਈਮ ਕੇ ਪ੍ਰੈਜ਼ੀਡੈਂਟ ਥੇ ਉਹਨਾਂ ਨੇ ਐਮਰਜੈਂਸੀ ਲਗਾ ਦੀ ਸਿਰਫ ਇਸ ਬਾਤ ਪੇ ਕਿ ਇੱਕ ਸਿੱਖ ਪਰਸਨ ਨੇ ਹਮਾਰੀ ਪ੍ਰਾਈਮ ਮਿਨਿਸਟਰ ਕੋ ਮਾਰਾ, ਇਸ ਮੇਂ ਬਾਕੀ ਸਿੱਖ ਕੀ ਕੋਈ ਗਲਤੀ ਨਹੀਂ ਥੀ। ਤੋ ਇਤਨਾ ਇੱਕ ਡਿਸੀਜ਼ਨ ਲੈਣਾ ਡਾਇਰੈਕਟਲੀ ਉਸ ਟਾਈਮ ਇਹ ਕਿ ਜਿਤਨੇ ਵੀ ਸਿੱਖ ਆਪਕੋ ਦਿਖਤੇ ਆਪ ਉਹਨੇ ਮਾਰ ਦੋ, ਜਸਟ ਬਿਕੋਜ਼ ਆਫ ਦ ਥਿੰਕ ਕਿ ਇੱਕ ਸਿੱਖ ਬਾਡੀਗਾਰਡ ਨੇ ਹਮਾਰੀ ਪ੍ਰਾਈਮ ਮਿਨਿਸਟਰ ਕੋ ਮਾਰਾ ਥਾ ਉਸ ਟਾਈਮ ਕੀ, ਤੋ ਇਹ ਬਹੁਤ ਗਲਤ ਹੈ। ਇਸਕੋ ਰਿਲੀਜੀਅਸ ਇਸ਼ੂ ਨਹੀਂ ਬਣਾਉਣਾ ਚਾਹੀਦਾ। ਨਹੀਂ, ਜਸਟਿਸ ਸਿਸਟਮ ਬਿਲਕੁਲ ਆਪਣਾ ਲੈਕ ਕਰਦਾ ਹੈ ਇਸ ਮਤਲਬ ਕਿ ਬਹੁਤ ਸਲੋ ਪ੍ਰੋਸੈਸ ਹੈ ਆਪਣਾ ਜਸਟਿਸ, ਮਤਲਬ ਇੱਕ ਰੂਲ ਹੁੰਦਾ ਲਾਅ ਦਾ ਕਿ ਲੇਟ ਜਸਟਿਸ ਜਸਟਿਸ ਲੇਟ ਇਜ਼ ਇਕੁਅਲ ਟੂ ਨੋ ਜਸਟਿਸ। ਤਾਂ ਮੈਮ ਫਿਰ ਬਿਲਕੁਲ ਜਸਟਿਸ ਜਲਦੀ ਮਿਲਣਾ ਚਾਹੀਦਾ ਸੀਗਾ, ਉਸ ਪਾਰਟ 'ਤੇ ਗਲਤੀ ਹੋਈ ਹੈ, ਪਰ ਇਹ ਨਹੀਂ ਆਪਾਂ ਕਹਿ ਸਕਦੇ ਕਿ ਹਾਂਜੀ ਇੱਕ ਕਮਿਊਨਿਟੀ 'ਤੇ ਕਮਿਊਨਿਟੀ 'ਤੇ ਅਟੈਕ ਹੋਇਆ, ਪਰ ਜਲੀ ਪਬਲਿਕ ਹੈ ਮੈਮ। ਰਿਸਪੈਕਟਿੰਗ ਦ ਹਿਊਮਨ ਲਾਈਫ ਹਮ ਭੁੱਲ ਜਾਤੇ ਐਂਡ ਦੈਟ ਕ੍ਰੀਏਟਸ ਅ ਹੋਲ ਇਸ਼ੂ। ਜਸਟਿਸ ਮਿਲਣਾ ਚਾਹੀਦਾ ਸੀਗਾ, ਬੜਾ ਬੜਾ ਮਤਲਬ ਉਹਨਾਂ ਨੂੰ ਇਹੋ ਜਿਹਾ ਕੋਈ ਡੈਟਰੈਂਟ ਇਫੈਕਟ ਪਾਉਣਾ ਚਾਹੀਦਾ ਸੀ ਕਿ ਜਿਸ ਤਰ੍ਹਾਂ ਕਿ ਮਤਲਬ ਅੱਗੇ ਵੀ ਆਪਾਂ ਜੇ ਕੁਛ ਹੁੰਦਾ ਇਹੋ ਜਿਹਾ ਤਾਂ ਮਤਲਬ ਲੋਕਾਂ ਨੂੰ ਇੱਕ ਡਰ ਰਹਿੰਦਾ ਜਾਂ ਫਿਰ ਉਹ ਅੱਗੇ ਤੋਂ ਇਹੋ ਜਿਹੀ ਨਾ ਕਰਦੇ ਜਿਹੜੀ ਤੇ ਆਪਣਾ ਜਸਟਿਸ ਸਿਸਟਮ ਦੇ ਲੈਕ ਹੋਇਆ ਵਾ। ਇਸ ਵਿੱਚ ਸਿਰਫ ਸਿਸਟਮ ਜ਼ਿੰਮੇਵਾਰ ਨਹੀਂ ਹੈ, ਅਸੀਂ ਆਪ ਜ਼ਿੰਮੇਵਾਰ ਹਾਂ, ਅਸੀਂ ਉਹ ਲੋਕ ਜ਼ਿੰਮੇਵਾਰ ਹਾਂ ਜੋ ਉਹਨਾਂ ਪੀੜਤਾਂ ਦੇ ਸਿਰ 'ਤੇ ਚੜ ਕੇ ਆਪਣੀਆਂ ਉੱਚੀਆਂ ਇਮਾਰਤਾਂ ਉਸਾਰ ਗਏ, ਸਿਆਸਤਦਾਨ ਵੱਡੇ ਸਿਆਸਤ ਖੇਡ ਖੇਡ ਗਏ, ਹਰ 5 ਸਾਲ ਉਹਨਾਂ ਨੂੰ ਰਸਮੀ ਤੌਰ 'ਤੇ ਯਾਦ ਕਰਦੇ ਹਨ, ਬਟ ਉਹਨਾਂ ਵਾਸਤੇ ਕੋਈ ਅੱਜ ਉਹਨਾਂ ਦੇ ਨਾਲ ਨਹੀਂ ਖੜ੍ਹਾ। 33 ਸਾਲ ਤੋਂ ਉਹ ਚੀਕਾਂ ਉਹਨਾਂ ਦੇ ਕੰਨਾਂ ਵਿੱਚ ਗੂੰਜਦੀਆਂ ਹੋਣਗੀਆਂ, ਪਰ ਜੋ ਲੋਕ ਉਹਨਾਂ ਵਾਸਤੇ ਲੜਦੇ ਹਨ ਉਹ ਸਿਰਫ ਆਪਣੀ ਜੰਗ ਲੜ ਰਹੇ ਹਨ, ਪੀੜਤਾਂ ਦੀ ਜੰਗ ਨਹੀਂ ਲੜ ਰਹੇ ਹਨ। ਸਪੈਸ਼ਲ ਕੋਰਸ ਬਣਾਓ ਜੀ, ਇੱਕ ਪੈਨਲ ਬਣਾ ਲਓ, ਨੰਬਰ ਆਫ ਕੋਰਸ ਬਣਾ ਲਓ, ਇੱਕ ਟਾਈਮ ਫਿਕਸ ਕਰ ਲਓ ਕਿ 2 ਸਾਲ ਤੱਕ ਜਾਂ 3 ਸਾਲ ਤੱਕ ਇਹ ਪੈਨਲ ਜਿਹੜਾ ਹੈਗਾ ਜੁਡੀਸ਼ੀ ਦਾ ਹੋਰ ਕੋਈ ਕੰਮ ਨਹੀਂ ਕਰੇਗਾ ਸਵਾਈ 84 ਦੇ ਕੇਸਾਂ ਨੂੰ, ਔਰ ਇੰਡੀਪੈਂਡੈਂਟ ਪੈਨਲ ਬਣਾਓ ਜਿਹੜੇ 3 ਸਾਲਾਂ ਦੇ ਵਿੱਚ ਸਾਰੇ ਕੇਸ ਨੂੰ ਉਹਦਾ ਫੈਸਲਾ ਕਰੇ ਜੀ। ਮਗਰ ਇਸ ਗੱਲ 'ਤੇ ਕੋਈ ਆਉਂਦਾ ਨਹੀਂ ਹੈਗਾ, ਕੋਈ ਐਸੀ ਨੋਬਡੀ ਸਿੰਸੀਅਰ ਇਨ ਦਿਸ ਅਫੇਅਰ। ਤੁਹਾਨੂੰ ਆਪਣੇ ਕੇਸਾਂ ਵਿੱਚ ਸਿੱਖ ਕਮਿਊਨਿਟੀ ਤੋਂ ਕਿੰਨੀ ਸਪੋਰਟ ਮਿਲੀ ਹੈ? ਮਨਤਾ ਜੀ ਕੋਈ ਸਪੋਰਟ ਨਹੀਂ ਮਿਲੀ, ਮੈਂ ਤਾਂ ਆਪ ਹੀ ਕਰਦਾ ਜੋ ਕਰਦਾ ਹੈਗਾ। ਸਿੱਖ ਬੋਡੀਜ਼ ਨੇ, SGPC, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੋਈ ਇਹਨਾਂ ਵੱਲੋਂ ਦਿਲਚਸਪੀ? ਤੁਹਾਨੂੰ ਆਰਥਿਕ ਸਪੋਰਟ ਨਹੀਂ ਮੈਂ ਮੰਨਦੀ, ਕੋਈ ਮੋਰਲ ਸਪੋਰਟ ਕਿ ਨਹੀਂ? ਵਾਕਈ ਮਿਲੇ ਨਹੀਂ ਜੀ। ਅੱਜ ਅਸੀਂ ਸਟੂਡੈਂਟਸ ਨਾਲ ਗੱਲ ਕੀਤੀ, ਅੱਜ ਦਰਸ਼ਨ ਕੌਰ ਨਾਲ ਗੱਲ ਕੀਤੀ, ਜੋ ਸਾਹਮਣੇ ਆਉਂਦਾ ਹੈ ਕਿ ਸਭ ਮਾਯੂਸ ਨੇ, ਡਰ ਗਏ ਨੇ, ਕਹਿੰਦੇ ਨੇ ਸਿਸਟਮ ਵਿੱਚ ਖਰਾਬੀ ਹੈ ਜਿਹੜੀ ਸਾਨੂੰ ਅੱਗੇ ਨਹੀਂ ਆਉਣ ਦਿੱਤੀ। ਤੁਸੀਂ ਇਹ ਸਿਸਟਮ ਦਾ ਪਾਰਟ ਬਹੁਤ ਦੇਰ 'ਤੇ ਹੋ, ਰਾਈਟ?
ਤੁਸੀਂ ਕੀ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੋ? ਨਹੀਂ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਕਿ ਅਸਲ ਵਿੱਚ ਕੀ ਜਿਹੜਾ ਗ੍ਰੀਵੈਂਸ ਰਿਡਰੈਸਲ ਸਿਸਟਮ ਇਸ ਦੇਸ਼ ਦਾ ਫੇਲ ਹੋ ਚੁੱਕਾ, ਇਹ ਹੁਣ ਰੱਬ ਆਸਰੇ ਚੱਲ ਰਿਹਾ ਵਾ। ਔਰ ਜਿੱਥੇ ਲੋਕਾਂ ਦੀ ਕੋਈ ਪਹੁੰਚ ਆ, ਜਿੱਥੇ ਕਿ ਜਿਹਦੇ ਕੋਲ ਪੈਸੇ ਆ, ਉਹ ਭਾਵਾਂ ਇਨਸਾਫ ਲੈ ਲਏ। ਜਿਹੜੀ ਆਪਾਂ ਵਿਸ਼ੇਸ਼ ਤੌਰ 'ਤੇ 1984 ਦੇ ਕਤਲੇਆਮ ਦੀ ਗੱਲ ਕਰਦੇ ਹਾਂ, 33 ਸਾਲ ਔਰ ਫਿਰ ਵੀ ਬੇਇਨਸਾਫੀ, ਔਰ ਇੰਨੇ ਕਮਿਸ਼ਨ, ਇੰਨੀਆਂ ਕਮੇਟੀਆਂ, ਇੰਨੀਆਂ SIT, ਅਤੇ ਨੈੱਟ ਰਿਜ਼ਲਟ ਆ ਜਿਹੜੀ ਲੇਟੈਸਟ SIT ਬਣਾਈ ਹੈ, ਇਹਨੂੰ 241 ਕੇਸ ਰੈਫਰ ਹੋਏ ਸੀਗੇ, ਮਹਿਜ਼ 12 ਕੇਸਾਂ ਦੇ ਵਿੱਚ ਚਾਰਜਸ਼ੀਟ ਹੋਇਆ। ਇੱਥੋਂ ਕੀ ਨਜ਼ਰ ਆਉਂਦਾ ਵਾ ਕਿ ਇਸ ਦੇਸ਼ ਵਿੱਚ ਕਿਸੇ ਇਸ ਤਰ੍ਹਾਂ ਦੇ ਵੱਡੇ ਗੁਨਾਹ ਨੂੰ ਉਸ ਦੇ ਖਿਲਾਫ ਪੁਖਤਾ ਐਕਸ਼ਨ ਦੀ ਕੋਈ ਇਹਦੇ 'ਚ ਹਿੰਮਤ ਨਜ਼ਰ ਨਹੀਂ ਆਉਂਦੀ, ਔਰ ਇਹ ਬੜਾ ਵੱਡਾ ਧੱਬਾ ਇਸ ਦੇਸ਼ ਦੇ ਜਮਹੂਰੀਅਤ ਦੇ ਉੱਤੇ। ਇਹਦੇ ਵਿੱਚ ਇੱਕ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਅਸੀਂ ਦੇਖਦੇ ਹਾਂ ਵਾਰ ਵਾਰ ਪੋਲੀਟੀਸ਼ੀਅਨ ਆ ਕੇ ਇਹਦਾ ਮਤਲਬ ਚੋਣਾਂ ਵੇਲੇ ਆਉਂਦੇ ਆ। ਤੁਸੀਂ ਆਪ ਪਾਰਟੀ ਜੁਆਇਨ ਕੀਤੀ ਕਾਂਗਰਸ ਛੱਡ ਕੇ, ਬਿਕੋਜ਼ ਤੁਸੀਂ ਇੱਕ ਨਵੀਂ ਲਹਿਰ ਦਾ ਹਿੱਸਾ ਬਣੇ ਹੋ। ਬਸ ਜੇ ਅਸੀਂ ਆਪ 'ਤੇ ਆਈਏ, ਅਰਵਿੰਦ ਕੇਜਰੀਵਾਲ ਆਪ ਇਸ ਵਿਡੋ ਕਾਲੋਨੀ ਵਿੱਚ ਗਏ ਸੀ, ਉਹਨਾਂ ਨੇ ਕਿਹਾ ਸੀ ਮੈਂ ਇੱਥੇ ਮਹਿਲ ਉਸਾਰ ਦਾਂਗੇ। ਅੱਜ ਜੋ ਸਾਹਮਣੇ ਆਉਂਦਾ ਹੈ, ਇਹਨਾਂ ਨੂੰ ਸਿਰਫ ਇੱਕ 1200 ਰੁਪਏ ਦੀ ਪੈਨਸ਼ਨ ਮਿਲਦੀ ਹੈ, ਉਹ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਹੋਰ ਕੋਈ ਆਰਥਿਕ ਹੈਲਪ ਨਹੀਂ ਹੈ। ਨਹੀਂ, ਇੱਕ ਆਪ ਨੇ ਕਿਹਾ ਸੀ, ਅਸੀਂ ਵਾਅਦੇ ਕੀਤੇ ਸੀ ਕਿ ਉਹਨਾਂ ਨੇ ਕਿਹਾ ਸੀ ਅਸੀਂ ਬਿਜਲੀ ਦਾ ਬਿੱਲ ਮਾਫ਼ ਕਰਾਂਗੇ, ਉਹਨੂੰ ਕਿਸ਼ਤਾਂ ਵਿੱਚ ਪੇ ਕਰਨ ਦੀ ਰਿਆਇਤ ਦਿੱਤੀ ਅਤੇ 500 ਰੁਪਏ ਮੈਂ ਕਿਹਾ ਆਫ ਕੀਤਾ ਸੀਗਾ। ਤੁਸੀਂ ਇੱਕ ਚੇਂਜ ਦਾ ਪਾਰਟ ਬਣੇ ਸੀ, ਤੁਸੀਂ ਆਪਣੀ ਪਾਰਟੀ ਤੋਂ ਹੀ ਵਾਅਦੇ ਨਹੀਂ ਪੂਰੇ ਕਰਵਾਏ? ਆਈ ਹੈਵ ਟੂ ਰੀਚ ਚੈੱਕ ਕਿ ਗਵਰਨਮੈਂਟ ਆਫ ਦਿੱਲੀ ਸਪੈਸੀਫਿਕਲੀ ਅਦਰ ਦੈਨ ਦੀ SIT, ਉਹਨਾਂ ਨੇ ਕਿਹੜੇ ਪ੍ਰੋਮਿਸਿਸ ਇਹਨਾਂ ਲੋਕਾਂ ਨੇ ਕੀਤੇ ਸੀਗੇ? ਅਗਰ ਉਹ ਅਧੂਰੇ ਹੋ ਰਹੇ ਨਾ, ਆਈ ਵਿਲ ਡੈਫੀਨੇਟਲੀ ਟੇਕ ਇਟ ਅਪ ਵਿਦ ਦ ਚੀਫ ਮਿਨਿਸਟਰ। 1984 ਜੋ ਰਿਜ਼ਲਟਸ ਆਏ ਔਰ ਜਿਹੜੀ ਅੱਜ ਤੱਕ ਲੜੀ ਜਾ ਰਹੀ ਹੈ ਇਨਸਾਫ ਦੇ ਲਈ, ਮੈਂ ਸਮਝਦਾ ਸੀ ਜਿਹੜੇ ਫੇਲ ਹੋਏ ਹਾਂ ਉਹਦਾ ਵੱਡਾ ਕਾਰਨ ਹੈ ਕਿ ਅਸੀਂ ਇਕੱਠੇ ਨਹੀਂ ਹਾਂ। ਇਸ ਕੇਸ ਦੇ ਵਿੱਚ ਵੀ ਅਸੀਂ 84 ਦੇ ਕੇਸ ਵਿੱਚ ਅਸੀਂ ਆਪਣੀ ਸਿਆਸਤ ਖੇਡਣ ਰਹੇ ਹਾਂ। ਸਾਨੂੰ ਇਹ ਹੈ ਕਿ ਸਾਨੂੰ ਇਸ ਤੋਂ ਕੀ ਲੱਭੇਗਾ ਮਿਲੇਗਾ। ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਉਹਨਾਂ ਲੋਕਾਂ ਲਈ ਜਿਹੜੇ ਬਾਹਰੇ ਗਏ ਜਾਂ ਪੀੜਿਤ ਨੇ ਲੋਕ, ਉਹਨਾਂ ਲਈ ਅਸੀਂ ਕੀ ਚਾਹੁੰਦੇ ਹਾਂ, ਕੀ ਕਰਨਾ ਚਾਹੁੰਦੇ ਹਾਂ, ਔਰ ਅਸੀਂ ਇਨਸਾਫ ਕਿਵੇਂ ਲੈ ਸਕਦੇ ਹਾਂ। ਮੈਂ ਸਮਝਦਾ ਕਿ ਜੇ ਅਸੀਂ ਸਭ ਲੋਕ ਇਕੱਠੇ ਹੋ ਜਾਈਏ ਔਰ ਸਿੰਸੀਅਰਲੀ ਇਸ ਕੇਸ ਨੂੰ ਲਈਏ, ਤਾਂ ਕੋਈ ਕਾਰਨ ਨਹੀਂ ਕਿ ਅਸੀਂ ਇਨਸਾਫ ਨਾ ਲੈ ਸਕੀਏ। ਅਸੀਂ 33 ਸਾਲ 'ਤੇ ਗੁਆ ਬੈਠੇ ਹਾਂ, ਪਰ ਸਵਾਲ ਇਹ ਹੈ ਕਿ ਅੱਗੇ ਕੀ ਹੋਵੇਗਾ? ਕਿ ਅਸੀਂ ਇਕੱਠੇ ਹੋ ਕੇ ਨਿਆਂ ਮੰਗ ਸਕਾਂਗੇ? ਨਿਆਂ ਜੋ ਸਾਡਾ ਹੱਕ ਹੈ, ਉਸ ਦਿਨ ਜੋ ਹੋਇਆ ਸੀ ਕਿਸੇ ਦੀ ਕਹਾਣੀ ਨਹੀਂ ਸੀ, ਸੱਚ ਸੀ। ਜਾਣਦੇ ਹੋਏ ਕਿਸਨੇ ਕਰਵਾਇਆ, ਕਿਉਂ ਕਰਵਾਇਆ, ਕਿਸ ਦੀ ਲਾਪਰਵਾਹੀ ਨਾਲ ਹੋਇਆ, ਫਿਰ ਵੀ ਅਸੀਂ ਨਿਆਂ ਨਹੀਂ ਪਾ ਸਕੇ। ਜੇ ਅੱਜ ਰੂਹਾਂ ਬੋਲਦੀਆਂ ਤਾਂ ਜ਼ਰੂਰ ਪੁੱਛਦੀਆਂ ਸਾਨੂੰ ਕਿ ਜੇ ਅਸੀਂ ਆਪਣੇ ਕੇਸਾਂ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਕੁਰਬਾਨੀ ਕੀ ਦਿੱਤੀ, ਉਹ ਵੀ ਇੰਨੀ ਦਰਦਨਾਕ ਕੁਰਬਾਨੀ ਦਿੱਤੀ, ਕੀ ਤੁਸੀਂ ਉਹਦੀ ਕਦਰ ਪਾਉਂਦੇ ਹੋ? ਕੀ ਸਾਡੇ ਨਿਆਂ ਵਾਸਤੇ, ਨਿਆਂ ਕਰਨ ਦੇਣ ਵਾਸਤੇ ਇਕੱਠੇ ਹੋ ਸਕਦੇ ਹੋ ਕਦੀ? 33 ਸਾਲ ਹੋ ਗਏ, 33 ਸਾਲਾਂ ਦੇ ਵਿੱਚ ਵੀ ਸਾਨੂੰ ਇਨਸਾਫ਼ ਨਹੀਂ ਮਿਲਿਆ, ਕੋਈ ਅੱਗੇ ਆਉਂਦਾ ਹੀ ਨਹੀਂ ਹੈ 84 ਦੇ ਵਿੱਚ। ਬਈ ਚਲੋ ਇਹਨਾਂ ਨੂੰ ਇਨਸਾਫ਼ ਤਾਂ ਮਿਲੇ, ਇਹਨਾਂ ਦੇ ਨਾਲ ਖੜ੍ਹੇ ਹੋ ਕੇ ਅਸੀਂ ਬਈ ਲੜੀਏ ਜਾਂ ਕੁਛ ਹੈ। ਇੱਕ ਦਿਨ ਸਿਰਫ ਆਉਂਦੇ ਨੇ, ਫਿਰ ਉਸ ਤੋਂ ਬਾਅਦ ਪਿੱਛੇ ਹਟ ਜਾਂਦੇ ਨੇ, ਅਤੇ ਅਸੀਂ ਤਾਂ ਸਾਰੀ ਉਮਰ ਹੋ ਗਈ ਰੋਂਦੇ ਰੋਂਦੇ। 33 ਸਾਲ ਹੋ ਗਏ, ਮੈਂ ਆਪਣਾ ਪਤੀ ਖੋਇਆ, 12 ਬੰਦੇ ਖੋਏ ਨੇ, 5000 ਸਿੱਖਾਂ ਦਾ ਕਤਲੇਆਮ ਹੋਇਆ, ਉਹਦੇ ਵਿੱਚੋਂ ਮੇਰੇ 12 ਬੰਦੇ ਸੀ, 12 ਬੰਦਿਆਂ ਦਾ ਮੇਰਾ ਕਤਲੇਆਮ ਹੋ ਗਿਆ। ਪਰਿਵਾਰ ਦੇ ਵਿੱਚ ਮੇਰਾ ਆਦਮੀ ਸੀ, ਜੇਠ ਸੀ, ਨਣਦੋਈ ਸੀ, ਸਹੁਰਾ ਸੀ, ਸਾਰੇ ਮੇਰੇ ਪਰਿਵਾਰ ਦਾ ਪਰਿਵਾਰ ਉਜੜ ਗਿਆ। ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ, 84 33 ਸਾਲ ਹੋ ਗਏ ਨੇ, ਕੋਈ ਵੀ ਨਹੀਂ ਆਇਆ ਮੇਰਾ ਹਾਲ ਚਾਲ ਪੁੱਛਣ ਵਾਸਤੇ ਵੀ ਤੁਸੀਂ ਕੀ ਖਾ ਰਹੇ ਹੋ ਜਾਂ ਕਿਸ ਤਰ੍ਹਾਂ ਜੀ ਰਹੇ ਹੋ ਜਾਂ ਕਿਸ ਤਰ੍ਹਾਂ ਹੈ। ਮਤਲਬ 33 ਸਾਲਾਂ ਦੇ ਵਿੱਚ ਅਸੀਂ ਇਕੱਲੇ ਦੇ ਇਕੱਲੇ ਹਾਂ, ਅਸੀਂ ਸੁੱਖ ਤਾਂ ਕਦੀ ਦੇਖਿਆ ਹੀ ਨਹੀਂ ਹੈ ਕਿ ਸੁੱਖ ਕੀ ਹੁੰਦਾ, ਕਿਸ ਤਰ੍ਹਾਂ ਸੁੱਖ ਹੁੰਦਾ। ਹੁਣ ਮੇਰੇ ਪੋਤਰੇ, ਇੱਕ ਮੇਰਾ ਪੋਤਾ 18 ਸਾਲ ਦਾ ਹੋ ਗਿਆ, ਉਹਨਾਂ ਨੂੰ ਮੈਂ ਚਾਹੁੰਦੀ ਹਾਂ ਕਿ ਕੋਈ ਆ ਕੇ ਪੁੱਛੇ, ਅਤੇ ਉਹ ਜਿਹੜਾ ਬਣਨਾ ਚਾਹੁੰਦੇ ਨੇ ਉਹਨਾਂ ਨੂੰ ਉਹਨਾਂ ਦਾ ਹਾਲ ਚਾਲ ਪੁੱਛ ਕੇ ਮੇਰੇ ਪੋਤਰਿਆਂ ਦੀ ਸਹਾਇਤਾ ਕਰਨ, ਅਤੇ ਅੱਗੇ ਆ ਕੇ ਅਤੇ ਕੁਛ ਤਾਂ ਸਾਡੀ ਮਦਦ ਕਰਨ। ਅਤੇ ਤੁਹਾਨੂੰ, ਸਾਨੂੰ 33 ਸਾਲਾਂ ਵਿੱਚ ਇਨਸਾਫ਼ ਨਹੀਂ ਮਿਲਿਆ, ਅਸੀਂ ਉਮੀਦਾਂ ਲਗਾ ਕੇ ਬੈਠੇ ਹੋਏ ਹਾਂ, ਅਤੇ ਉਮੀਦ ਨਾਲ ਹੀ ਬੰਦਾ ਜੀ ਸਕਦਾ ਹੈ, ਅਤੇ ਉਮੀਦ ਨਾਲ ਹੀ ਬੰਦਾ ਅੱਗੇ ਵੱਧ ਸਕਦਾ ਹੈ।